घोड़ा मैं तो ये कहना भी ना तो भोजना लै हुंदा ना प्रोग्राम बनाया ना ख्याल कीते ये रब दी मेहर आ ये जदों हो जावे बिल्कुल सही ये साढ़े तो हुण होनी सी असीं हुण भी शुक्र गुजार साढ़े ना बजुर्ग दसदे हुंदे सी भी जिहड़े डेरे ढारियां सी ना उत्थे देसी घोड़ी ना खलोती होवे ते उह चासनी। 21वीं सदी विच रब दे बड़े ही घट जी ने जिन्हां नाल लोक सिर्फ लाड ही करदे होण ते लाड प्यार दी इस तार दा कोई बार्डर बन्ना ना होवे। अपनियां पहलियां दे बन्नियां ते बह के अमन ते प्रागति दे सुनेड़े देण वाले ठट्टा रहमे शाह दे वासी अंजुम सरोया होरां मालिक दे उन्हां चुणवें जीआं विचों ने। सरोया साहब दे कम ते उन्हां दी जात नाल प्यार बगैर किसे गल दी परवाह कीतियां लोक दुनिया भर तों पै करदे ने। जी ते साडा वी बहुत करदा सी जो इन्हां दा खाली अख नाल दीदार करिए पर कोई बहाना लग नहीं सी रहा। वीरो कोड़िया जिवें सानू तैनू एक कीता होया है उंजी अंजुम बाई होरां दे डेरे ते वी सानू कोड़िया दा शौक ही लैके आया है। ये कहानी की है ते किवें अज असी बारादरी दे बार डठे इन्हां मंजियां ते बैठे चाह हुक्के दे नालो नाल अंजुम बाई होरां दीआं गल्लां दा सवाद पै लैंदे हां। आओ तुहानू दसीए अंजुम सरोया साहब इन्हां दे असीं उस डेरे ते मौजूद आए जिहड़ा बहुत सारे हवालिआं नाल मशहूर है और रोज़ाना वैसे तो रौनक लगी रहिंदी इन्हां दे कोल ते अज असीं वी हाज़र होए हैं। जिथे घोड़ा हो सी घोड़े की गल हो सी उत्थे साड़ी टीम हो सी असी मौजूद उसाए यासर टिमाणा साहब नूं तुसीं वेख रहे हो फ्रेम विच पिछे घोड़ी वेख रहे हो यकीनन तुहानूं गल थोड़ी जी कोई समझ आ गई हो सी। अंजुम भाई की हाल है जी? शुक्र अल्लाह दा खैरियत। पहले दसो बई तुसीं गल करदे हो किसान दी अपनी वसो दी अपनी पंजाबी दी अपनी साडे पंजाब दी घोड़ा एक बड़ा इंपॉर्टेंट जिहड़ा ना जी जदों गल हुंदी ना पंजाब दी ते घोड़ा एक बड़ा इंपॉर्टेंट एक जुज है जी ते पहले क्यों ना ख्याल आया घोड़े वाल ते हुण क्यों घोड़ा जिहड़ा ना ओह सभी भाई ना घोड़ा मैं तो यह कहना भी ना तो भोजना लै हुंदा ना प्रोग्राम बनाया ना ख्याल कीतिया ये रब दी मेहर आ ये जदों हो जावे बिल्कुल सही ये साडे ते हुण होनी सी असीं हुण भी शुक्र गुजार बिल्कुल ठीक है। अच्छा हुण ने दसो भी किवें मतलब एक गल टुरदी है ना किसे पासों शौक बड़ी देर दा सीगा ठीक है जी ते पर ओ जिहड़ी शायद दे विच फिर बंदा शौक रखदा होवे ना ते उस लैण दे बंदे भी रब लभा दिंदा जी। साडी दुआ सलाम जी यासर बाई ना हुई सगीर साहब ना हुई तो जिन्हां दी दुआ सलाम यासर ते सगीर ना हो जावे ਉਹ ਘੋੜਾ ਰੱਖਣ ਤੋਂ ਬਗੈਰ ਰਹਿ ਨਹੀਂ ਸਕਦੇ। ਬਿਲਕੁਲ ਸਹੀ ਹਾਂ ਜੀ ਉਹਨਾਂ ਕੋ ਭਾਵੇਂ ਲੂਸਣ ਗੱਡਿਆ ਜਾਂ ਨਹੀਂ ਗੱਡਿਆ ਘੋੜਾ ਜ਼ਰੂਰ ਰੱਖਣਗੇ ਜੇ ਇਹਨਾਂ ਨਾਲ ਦੁਆ ਸਲਾਮ ਰੱਖਣੀ। ਬਿਲਕੁਲ ਠੀਕ ਹਾਂ ਜੀ ਬਿਲਕੁਲ ਠੀਕ ਹੈ ਯਾਸਰ ਬਾਈ ਤੁਹਾਡੇ ਕਿਵੇਂ ਰਾਬਤੇ ਚ ਆਉਂਦੇ ਨੇ ਅੰਜਮ ਬਾਈ ਤੇ ਫਿਰ ਕਿਸ ਤਰ੍ਹਾਂ ਇਹ ਸਾਰਾ ਸਿਲਸਿਲਾ ਸ਼ੁਰੂ ਹੁੰਦਾ ਥੋੜਾ ਜਿਹਾ ਦੱਸੋ ਸਾਹਿਬ ਜੀ ਸਾਡੇ ਇੱਕ ਬੜੇ ਪਿਆਰੇ ਭਾਈ ਹਨ ਹਾਂ ਜੀ ਯਾਦ ਠੀਕ ਹੈ ਤੇ ਇਹ ਉਹਨਾਂ ਦੇ ਮੈਨੂੰ ਫੋਨ ਆਇਆ ਸਹੀ ਹੈ ਅਚਾਨਕ ਹੀ ਅੱਛਾ ਜੀ ਉਹਨਾਂ ਆਖਿਆ ਭਾਈ ਅੰਜਮ ਸਰੋਇਆ ਸਾਹਿਬ ਨੇ ਉਹਨਾਂ ਨੂੰ ਜਾਣਦੇ ਹੋ ਠੀਕ ਹੈ ਮੈਂ ਆਖ ਜੀ ਬਿਲਕੁਲ ਜਾਣਦਾ ਉਹਨਾਂ ਆਖਿਆ ਜੀ ਉਹ ਤੇਰੇ ਵੱਲ ਆ ਰਹੇ ਨੇ ਕੱਲ ਪਰਸੋਂ ਉਹਨਾਂ ਆਣਾ ਠੀਕ ਹੈ ਤੇ ਉਹਨਾਂ ਨੂੰ ਮੈਂ ਘੋੜੀ ਇੱਕ ਲੈ ਅੱਛਾ ਜੀ ਘੋੜੀ ਨਜ਼ਰ ਤਲੇ ਕਰ ਰੱਖਾ ਸਹੀ ਹੈ ਜੀ ਮੈਂ ਪੁੱਛਿਆ ਜੀ ਕਿਹੋ ਜੀ ਘੋੜੀ ਲੈਣੀ ਹੈ ਉਹਨਾਂ ਆਖਿਆ ਸਾਡੀ ਕੋਈ ਰਿਕੁਆਇਰਮੈਂਟ ਨਹੀਂ ਤੇਰੀ ਪਸੰਦ ਦੀ ਘੋੜੀ ਠੀਕ ਹੈ ਜੋ ਆਪਣੀ ਸਮਝ ਦੇ ਮੁਤਾਬਿਕ ਜਿਹੜੀ ਤਿੰਨ ਪਸੰਦ ਹੈ ਉਹ ਘੋੜੀ ਲੈ ਕੇ ਸਹੀ ਹੈ ਮੈਂ ਆਖਿਆ ਜੀ ਠੀਕ ਹੋ ਗਿਆ ਮੈਂ ਘੋੜੇ ਵਜਾ ਦਿੱਤੇ ਆਪਣੇ ਘੋੜੀ ਲੱਭਣੀ ਸ਼ੁਰੂ ਕਰ ਘੋੜੀ ਲੱਭਣੀ ਸ਼ੁਰੂ ਕਰ ਦਿੱਤੀ ਭਾਈ ਅੰਜਮ ਆ ਗਏ ਅਸਾਂ ਗਏ ਆ ਸਗੀਰ ਵੀ ਕੁਦਰਤੀ ਉਸ ਵੇਲੇ ਸ਼ਹਿਰੋਂ ਆਇਆ ਹੀ ਹੈ ਮੈਂ ਆਖ ਇੱਕ ਮਿੰਟ ਹੋ ਰਿਹਾ ਜੀ ਕਹਿੰਦਾ ਮੈਂ ਕੱਪੜੇ ਬਦਲਵਾਂ ਕੀ ਕਰਨਾ ਕੀ ਜਾਣਾ ਕਿੱਧਰ ਮੈਂ ਇੱਕ ਮਿੰਟ ਗੱਲ ਸੁਣ ਕੇ ਜਰਾ ਜਿਹਾ ਬੰਦਾ ਆਇਆ ਬੰਦੇ ਨੂੰ ਮਿਲ ਲੈ ਸਗੀਰ ਆਇਆ ਚੱਪਲਾਂ ਨਾਲ ਹੀ ਅਨਵੇਸ ਸਟਿਆ ਗੱਡੀ ਦੇ ਜੋ ਰੂਟੀਨ ਹੈ ਸਾਡੀ ਸਾਡੀ ਹੈ ਅਸਾਂ ਦੋ ਚਾਰ ਪੰਜ ਦਸ ਪਿੰਡ ਫਿਰੇ ਫਿਰ ਅੱਲਾ ਕੀਤਾ ਜਿਹੜਾ ਮੇਨ ਮੇਰੇ ਨਜ਼ਰ ਥੱਲੇ ਆਈ ਘੋੜੀ ਠੀਕ ਹੈ ਜੀ ਭਾਈ ਅੰਜਮ ਨੂੰ ਵਿਖਾਈ ਵੇਦੇ ਨਾਲ ਪਹਿਲੇ ਸੱਟੇ ਨਾਲ ਗੱਡੀ ਚਲਾਉਂਦੇ ਆ ਨਾ ਆਖਿਆ ਇਹ ਹੀ ਲੈਣ ਬਿਲਕੁਲ ਸਹੀ ਜਿਹੜਾ ਯਾਨੀ ਕਿ ਮੈਂ ਫਾਈਨਲ ਟੱਚ ਵੇਖਿਆ ਪਹਿਲੇ ਉਸ ਤੋਂ ਮੈਂ ਹੋਰ ਘੋੜੀਆਂ ਵਿਖਾਈਆਂ ਅੱਛਾ ਜੀ ਉਹ ਜੀ ਉੱਥੋਂ ਮੁੜ ਘੋੜੀ ਲਈ ਲੈ ਕੇ ਨਾ ਆਖਿਆ ਇਹ ਹੁਣ ਦੂਈ ਕੁਰਬਾਨੀ ਤੂੰ ਦੇਣੀ ਹੈ ਰੱਖਣੀ ਹੈ ਆਪਣੇ ਕੋਲ ਸਹੀ ਇਹ ਨੂੰ ਕੋਈ ਸੈਟਮੈਂਟ ਸੈਟਮੈਂਟ ਕਰਨਾ ਤੇ ਅਸਾਂ ਕਰ ਲਈਏ ਖੁਰਲੀ ਸ਼ੁਰਲੀ ਉਹਦਾ ਬਰਾਂਡਾ ਸ਼ਰਾਂਡਾ ਬਲੂਸਨ
ਕਰ ਲਈਏ ਕੋਈ ਅਸਾਂ ਸਾਰਾ ਸਿਸਟਮ ਕਰ ਲਈ ਠੀਕ ਹੈ ਮੈਂ ਆਖੇ ਠੀਕ ਹੋ ਗਿਆ ਉਹ ਮੈਂ ਰੱਖੀ ਇਹਨਾਂ ਮੈਂ ਅੱਜ ਆਖਿਆ ਬਿਲਕੁਲ ਸਹੀ ਅੱਜ ਹੁਕਮ ਕੀਤਾ ਤੇ ਅੱਜ ਅਸੀਂ ਹਾਜ਼ਰ ਹੋ ਗਏ ਵਾਹ ਵਾਹ ਤੁਹਾਨੂੰ ਵੀ ਤਕਲੀਫ ਦਿੱਤੀ ਨਹੀਂ ਸਾਡਾ ਮੈਂ ਤੇ ਜਿਸ ਦਿਨ ਅੰਜਮ ਭਾਈ ਆਇਆ ਮੈਂ ਤੇ ਉਸ ਦਿਨ ਹੀ ਆਖੇ ਮੈਨੂੰ ਵੀ ਸਾਥ ਲੈਣਾ ਚਲੋ ਗੱਪਸ਼ਪ ਹੋ ਜਾਂਦੀ ਚਲੋ ਅੱਜ ਹੀ ਅਸੀਂ ਮਿਲਣਾ ਹੈ ਅੱਛਾ ਅੰਜਮ ਭਾਈ ਘੋੜੀ ਤੁਸੀਂ ਲੈ ਆਉਂਦੀ ਹੈ ਹੁਣ ਜਦੋਂ ਘੋੜੀ ਲੈਣ ਲੱਗੇ ਹੋ ਉਦੋਂ ਇੱਕ ਨਵਾਂ ਸ਼ੌਕੀਨ ਹੋਣ ਦੀ ਦੇ ਨਾਤੇ ਤੁਹਾਡੇ ਕੀ ਆਈ ਜ਼ਿਹਨ ਦੇ ਵਿੱਚ ਕੋਈ ਇੱਕ ਸਟਰਕਚਰ ਹੁੰਦਾ ਨਾ ਕਿ ਯਾਰ ਇਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ ਸ਼ਾਇਦ ਹਾਂਜੀ ਉਹ ਥੋੜਾ ਜਿਹਾ ਸਾਡੇ ਨਾਜ਼ਰੀਨ ਨਾਲ ਥੋੜਾ ਜਿਹਾ ਸ਼ੇਅਰ ਕਰੋ ਤੁਸੀਂ ਬਾਨਾ ਜੀ ਉਹ ਬਰੀਕੀਆਂ ਤਾਂ ਮੈਂ ਏਡੀਆਂ ਨਹੀਂ ਜਾਣਦਾ ਠੀਕ ਹੈ ਜੀ ਤੇ ਉਹ ਜਿਨ੍ਹਾਂ ਦਾ ਇਹਨਾਂ ਨੇ ਜ਼ਿਕਰ ਕੀਤਾ ਨਾ ਮੇਰੇ ਵੱਡੇ ਭਰਾ ਜੀ ਸਜਾਦ ਸਾਹਿਬ ਗੁਜਰਾਤ ਤੋਂ ਜੀ ਜੀ ਤੇ ਉਹ ਅਸੀਂ ਇੱਕ ਦੂਜੇ ਨੂੰ ਤਸਵੀਰਾਂ ਸੈਂਡ ਕਰਦੇ ਰਹਿੰਦੇ ਸੀ ਸਹੀ ਹੈ ਜੀ ਇਹ ਤਸਵੀਰ ਤੁਰੀ ਵੀ ਯਾਸਰ ਵੱਲੋਂ ਸਗੀਰ ਤੇ ਯਾਸਰ ਵੱਲੋਂ ਇਹ ਤਸਵੀਰ ਆਈ ਨਾ ਠੀਕ ਹੈ ਤੇ ਇਹ ਤਸਵੀਰ ਅਸੀਂ ਕਈ ਦਿਨ ਇੱਕ ਦੂਜੇ ਨੂੰ ਸੈਂਡ ਕਰੀ ਗਏ ਠੀਕ ਹੈ ਉਧਰੋਂ ਫਾਈਨਲ ਕਰਦਿਆ ਕਰਨ ਇਧਰੋਂ ਮੈਂ ਫਾਈਨਲ ਕਰਦਿਆ ਕਰਾਂ ਅੱਛਾ ਜੀ ਮੂਰਤ ਦੀ ਸਾਨੂੰ ਤਾਂ ਪਸੰਦ ਆਈ ਹੈ ਬਾਕੀ ਜਿਹੜੀਆਂ ਬਰੀਕੀਆਂ ਸੀਗੀਆਂ ਉਹ ਦੇਖਣੀਆਂ ਸੀ ਯਾਸਰ ਸਾਹਿਬ ਨੇ ਠੀਕ ਹੈ ਜੀ ਤੇ ਉਹ ਅਸੀਂ ਨਹੀਂ ਜਾਣਦੇ ਲੇਕਿਨ ਪਰ ਇਹ ਵੀ ਸਾਨੂੰ ਜਿਹੜੀ ਨਾ ਉਹਦੀ ਬਹੁਤ ਬਹੁਤ ਸੋਹਣਾ ਲੱਗਾ ਦੇਖਣ ਨੂੰ ਖਲੋਤੀ ਖੂਬਸੂਰਤ ਸੋਹਣੀ ਲੱਗੇ ਹਾਂਜੀ ਔਰ ਉਹ ਮਾਸ਼ਾਅੱਲਾ ਉਹ ਹਾਂਜੀ ਲੱਗ ਰਹੀ ਆ ਸਰ ਭਾਈ ਹੁਣ ਘੋੜੀ ਦੀ ਤਾਰੀਫ ਤੁਸੀਂ ਦੱਸੋ ਵੀ ਘੋੜੀ ਕੀ ਹੈ ਘੋੜੀ ਦੁਆਕੇ ਅੱਛਾ ਜੀ ਅੱਛਾ ਜੀ ਤੇ ਹਜੇ ਘੋੜਾ ਇਸ ਤੇ ਕੋਈ ਨਹੀਂ ਕ੍ਰਾਸ ਕਰਾਇਆ ਠੀਕ ਹੈ ਉਹ ਹੁਣ ਕਰਾਣਾ ਹੀਰ ਤੇ ਆ ਜਾਏਗੀ ਚੈੱਕ ਕਰਾਈਏ ਡਾਕਟਰ ਨੂੰ ਠੀਕ ਹੈ ਤੇ ਉਸ ਤੋਂ ਬਾਅਦ ਬਰਾਲ ਬਰਾਡ ਲੈਣ ਅੱਛਾ ਜੀ ਇਹਨੂੰ ਰਾਵੀ ਸਾਈਡ ਦੀ ਘੋੜੀ ਅੱਛਾ ਤੇ ਗੋਮ ਫੇਰ ਕੇ ਫੇਰ ਰਾਵੀ ਆ ਫੇਰ ਰਾਵੀ ਆ ਠੀਕ ਹੈ ਇਹ ਤਾਰੀਫ ਘੋੜੀ ਦੀ ਅੱਛਾ ਹੁਣ ਤੁਸੀਂ ਮਾਸ਼ਾਅੱਲਾ ਲੈਣ ਦੀ ਅੱਗੇ ਵੀ ਕੋਈ ਪਲਾਨ ਕਰਦੇ ਪਏ ਹੋ ਕਿਉਂਕਿ ਇਹ ਤਾਂ ਹੁਣ ਰੌਣਕ ਲੱਗ ਜਾਣੀ ਹੈ ਤੇ ਆਉਣ ਜਾਣ ਰਹਿਣਾ ਅੱਗੇ ਵੈਸੇ ਤਾਂ ਲੋਕ ਤੁਹਾਡੀ ਚਾਹਤ ਨੂੰ ਮਿਲਣ ਆਉਂਦੇ ਹਨ ਹੁਣ ਘੋੜਿਆਂ ਵਾਲੇ ਵੀ ਇੱਥੇ ਰੁਕ ਕੇ ਜਿਹੜਾ ਨਾ ਉਹ ਵੀ ਵੇਖਿਆ ਕਰ ਸਨ ਵੀ ਕਿਵੇਂ ਸ਼ੌਕ ਪੈ ਕਰ ਇਹ ਜੀ ਪਸ਼ੀਨ ਗੋਈ ਸਗੀਰ ਸਾਹਿਬ ਨੇ ਅੱਗੇ ਕੀਤੀ ਹੈ ਇਸ ਗੱਲ ਦੀ ਅੱਛਾ ਕੀਤੀ ਹੈ ਵੀ ਤੂੰ ਇੱਕ ਨਵੀਂ ਦੁਨੀਆਂ ਦੇ ਵਿੱਚ ਆ ਗਿਆ ਹਾਂਜੀ ਹਾਂਜੀ ਇਹ ਵੱਖਰੀ ਦੁਨੀਆਂ ਦੇ ਵਿੱਚ ਤੇ ਉਹ ਗੱਲ ਇਦਾਂ ਹੀ ਆ ਵੀ ਕਿਸੇ ਵੀ ਸ਼ੌਕ ਦੇ ਵਿੱਚ ਇਹ ਜੀ ਨਾ ਬੜੀ ਦਿਲ ਦੇ ਵਿੱਚ ਨਾ ਇੱਕ ਆਸ ਸੀਗੀ ਸਾਡੇ ਨਾ ਬਜ਼ੁਰਗ ਦੱਸਦੇ ਹੁੰਦੇ ਸੀ ਵੀ ਜਿਹੜੇ ਡੇਰੇ ਢਾਰੀਆਂ ਸੀ ਨਾ ਉੱਥੇ ਦੇਸੀ ਘੋੜੀ ਨਾ ਖਲੋਤੀ ਹੋਵੇ ਤੇ ਉਹ ਚਾਸ ਨਹੀਂ ਹਾਂਜੀ ਤੇ ਬਾਕੀ ਹੁਣ ਗਾਂ ਜੀ ਇਹਨੂੰ ਰੱਬ ਵਧਾਵੇ ਜੀ ਤੇ ਉਹ ਫਿਰ ਹੁਣ ਜਿੱਦਾਂ ਜਿੱਦਾਂ ਸਾਨੂੰ ਸਾਡੇ ਉਸਤਾਦ ਆ ਜੀ ਯਾਸਰ ਸਾਹਿਬ ਤੇ ਉਹ ਅਗਾਂ ਅਗਾਂ ਜਿੱਦਾਂ ਜਿੱਦਾਂ ਪ੍ਰੋਗਰਾਮ ਤੁਰਿਆ ਤੇ ਤੁਰਿਆ ਖੁਰਲੀਆਂ ਐਡਵਾਂਸ ਦੋ ਬਣਾ ਲਈਆਂ ਨੇ ਇਹ ਤੇ ਤੋਂ ਮੈਂ ਉਹ ਹੀ ਵੇਖਦਾ ਨਹੀਂ ਇਦਾਂ ਨਹੀਂ ਹੈ ਖੁਰਲੀਆਂ ਮੈਂ ਆ ਕੇ ਦੋ ਬਣਾ ਦਿੰਦਾ ਕਿਉਂ ਮੈਂ ਕਿ ਇੱਕ ਆਈ ਦੂਜੀ ਆਪੇ ਆ ਜਾਏ ਆਪੇ ਆ ਜਾਏ ਜੀ ਠੀਕ ਹੈ ਜੀ ਠੀਕ ਹੈ ਇਨਸ਼ਾਅੱਲਾ ਅੰਜਮ ਭਾਈ ਨਵਾਂ ਇੱਕ ਬੰਦਾ ਜਿਹੜਾ ਸ਼ੌਕ ਕਰਨ ਵਾਲਾ ਹੈ ਸ਼ੌਕੀਨ ਹੈ ਇੱਕ ਨਵਾਂ ਲੱਗੀ ਉਹ ਕੀ ਉਹਨੂੰ ਤੁਸੀਂ ਕੀ ਸੁਜੈਸਟ ਕਰਦੇ ਹੋ ਹੁਣ ਮਾਸ਼ਾਅੱਲਾ ਤੁਹਾਡਾ ਵੀ ਵੇਖ ਕੇ ਦਿਲ ਖੁਸ਼ ਹੋਇਆ ਕਿ ਇੱਕ ਅੱਛੀ ਚੀਜ਼ ਆ ਕੇ ਖਲੋਤੀ ਹੈ ਡੇਰੇ ਤੇ ਕੀ ਤੁਸੀਂ ਕੀ ਸੁਜੈਸਟ ਕਰੋਗੇ ਨਵੇਂ ਬੰਦੇ ਨੂੰ ਜਿਹੜਾ ਨਵਾਂ ਸ਼ੌਕ ਕਰਨ ਵਾਲਾ ਨਵੇਂ ਬੰਦੇ ਨੂੰ ਤਾਂ ਜੀ ਮੈਂ ਇਹੀ ਕਹੂੰਗਾ ਕਿ ਜਿਹੜਾ ਬੰਦਾ ਕੋਈ ਪੁਰਾਣਾ ਜਾਣੀ ਜਾਣ ਹੋਵੇ ਨਾ ਜਿਹੜਾ ਘੋੜਿਆਂ ਦਾ ਜਾਣੀ ਜਾਣ ਹੋਵੇ ਉਹ ਪਰਖ ਰੱਖਦਾ ਹੋਵੇ ਤੇ ਉਹਨੂੰ ਨਾਲ ਜ਼ਰੂਰ ਲਵੋ ਸਹੀ ਕਿਉਂਕਿ ਸਾਡੀ ਅੱਖ ਨੇ ਜੋ ਦੇਖਣਾ ਨਾ ਉਹ ਉੱਤੋਂ ਉੱਤੋਂ ਅਸੀਂ ਤਾਂ ਬਹੁਤ ਵੇਖ ਲਿਆ ਜਾਂ ਰੰਗ ਰੂਪ ਦੇਖ ਲਿਆ ਹੈ ਇੱਦਾਂ ਨਾ ਸਹੀ ਪਰ ਜਿਹੜਾ ਕੋਈ ਪਰਖ ਵਾਲਾ ਬੰਦਾ ਨਾ ਜੀ ਉਹ ਫਿਰ ਬਰੀਕੀਆਂ ਦੇਖਦਾ ਤੇ ਮੈਂ ਇਹਦਾ ਬਹੁਤ ਜ਼ਰੂਰ ਪਸੰਦ ਕੀਤਾ ਪਰ ਇਸ ਤੋਂ ਬਾਅਦ ਵੀ ਸਜਾਦ ਸਾਹਿਬ ਨੇ ਵੀ ਮੈਂ ਵੀ ਫਿਰ ਅਸੀਂ ਯਾਸਰ ਤੇ ਛੱਡੀ ਠੀਕ ਹੈ ਕਿ ਇਹਦੇ ਗੁਣ ਪੂਰੇ ਤੁਸੀਂ ਕਰਨੇ ਆ ਵੀ ਇਹਦੀ ਜੋ ਖਾਸੀਅਤ ਹੈ ਨਾ ਉਹ ਤੁਸੀਂ ਕਰਨੀ ਆ ਪਾਸ ਤੁਸੀਂ ਕਰਨੀ ਆ ਫਾਈਨਲ ਤੁਸੀਂ ਕਰਨੀ ਆ ਵੀ ਇਹ ਲੈਣੀ ਜਾਂ ਨਹੀਂ ਲੈਣੀ ਹਾਂ ਬਹੁਤ ਸਾਨੂੰ ਪਸੰਦ ਆ ਠੀਕ ਹੈ ਤੇ ਯਾਸਰ ਸਾਹਿਬ ਨੇ ਅਸੀਂ ਰੰਗ ਬਹੁਤ ਪਸੰਦ ਕੀਤਾ ਤੇ ਯਾਸਰ ਸਾਹਿਬ ਨੇ ਉਹਨੂੰ ਫਿਰ ਪਾਸ ਕੀਤਾ ਉਹ ਕਾਨੂੰਨ ਦੇ ਵਿੱਚ ਜਿਹੜਾ ਸ਼ਿਕਾਰੀਆਂ ਦਾ ਹੁੰਦਾ ਠੀਕ ਹੈ ਹਾਂਜੀ ਤੇ ਉਹ ਫਿਰ ਇਦਾਂ ਕਰਕੇ ਮੈਂ ਨਵੇਂ ਬੰਦੇ ਨੂੰ ਤਾਂ ਜ਼ਰੂਰ ਕਹੂੰਗਾ ਵੀ ਕੋਈ ਨਾ ਕੋਈ ਕਾਰੀਗਰ ਤੇ ਕੋਈ ਉਸਤਾਦ ਤੁਹਾਡੇ ਨਾਲ ਹੋਵੇ ਬਿਲਕੁਲ ਸਹੀ ਹੈ ਮਤਲਬ ਜਿੱਦਾਂ ਅੱਜ ਦੋ ਉਸਤਾਦ ਜੀ ਮੈਂ ਪੈਂਦੀਆਂ ਭਾਏ ਹੋਏ ਆ ਮੈਂ ਐਡਾ ਗੁਨਾਹਗਾਰ ਕੀਤਾ ਨਾ ਜੀ ਇੱਕ ਮੇਰੇ ਪਰੌਣੇ ਤੇ ਇੱਕ ਉਸਤਾਦ ਤੇ ਨਹੀਂ ਸਭੀ ਸਾਹਿਬ ਅਸੀਂ ਤੁਹਾਡੀ ਵੀਡੀਓ ਤੋਂ ਬਹੁਤ ਕੁਝ ਸਿੱਖਿਆ ਜੀ ਹਾਂਜੀ ਤੇ ਉਹ ਵੈਸੇ ਉਸਤਾਦ ਆ ਤੁਸੀਂ ਸਾਡੇ ਵੀਡੀਓ ਦੇ ਉਸਤਾਦ ਆ ਤੇ ਉਹ ਮੈਨੂੰ ਬੜਾ ਮਾੜਾ ਲੱਗਿਆ ਵੀ ਤੁਸੀਂ ਹਾਂਜੀ ਤੁਹਾਡੀ ਇਹ ਜ਼ਰਾ ਨਵਾਜ਼ੀ ਹੈ ਕਿ ਤੁਸੀਂ ਇੰਨਾ ਪਿਆਰ ਕਰਦੇ ਹੋ ਔਰ ਇੰਨਾ ਲਾਡ ਕੀਤਾ ਹੈ ਕਿ ਤੁਸੀਂ ਸਾਨੂੰ ਜਿਹੜਾ ਆਪਣੇ ਬਰਾਬਰ ਬੈਠਣ ਲਈ ਜਗ੍ਹਾ ਜਿਹੜੀ ਉਹ ਦਿੱਤੀ ਹੈ ਔਰ ਇਹ ਸ਼ੌਕ ਔਰ ਇਹ ਸਿਲਸਿਲੇ ਜਿਹੜੇ ਨੇ ਇਹ ਅੱਜ ਸ਼ੁਰੂ ਹੋਇਆ ਬਾਈ ਅੰਜਮ ਦੇ ਅਸੀਂ ਵੀ ਜਿਹੜਾ ਨਾ ਗਾਏ ਬਗਾਏ ਬਾਈ ਨੂੰ ਤੰਗ ਕਰਦੇ ਰਹੇ ਇਨਸ਼ਾਅੱਲਾ ਔਰ ਬਾਕੀ ਸ਼ੌਕੀਨ ਤੇ ਫਿਰ ਇਹ ਮਤਲਬ ਹੁਣ ਚੁੱਕੇ ਇਹਨਾਂ ਘੋੜੀ ਲੈ ਲਈਏ ਤੇ ਹੁਣ ਅਗਲੀ ਕਹਾਣੀ ਇਹਨਾਂ ਤੇ ਖੁੱਲਸੀ ਵੀ ਹੁਣ ਕਿਸ ਤਰ੍ਹਾਂ ਜਿਹੜਾ ਇਹਨਾਂ ਲੋਕ ਜਿਹੜੇ ਇਹਨਾਂ ਦੇ ਨਾਲ ਰਾਬਤੇ ਚ ਆਉਂਦੇ ਨੇ ਔਰ ਕਿਸ ਤਰ੍ਹਾਂ ਮੁਕਾਬਲਾ ਵਧਦੀਆਂ ਨਹੀਂ ਮੈਂ ਤਾਂ ਇਹ ਗੱਲ ਕਰੂੰਗਾ ਜੀ ਸਭੀ ਸਾਹਿਬ ਜੋ ਮੈਂ ਮਹਿਸੂਸ ਕਰਿਆ ਜੀ ਜੀ ਕਿ ਜਿਸ ਬੰਦੇ ਨੇ ਵੀ ਇਹ ਸ਼ੌਕ ਕੀਤਾ ਜਾਂ ਕਰਨਾ ਜਾਂ ਮੇਰੇ ਵਰਗਾ ਕੋਈ ਨਵਾਂ ਬੰਦਾ ਉਹਨੂੰ ਸਭੀ ਵਰਗੇ ਬੰਦੇ ਦੀ ਸਗੀਰ ਵਰਗੇ ਬੰਦੇ ਯਾਸਰ ਵਰਗੇ ਜਿਹੜੇ ਇਹ ਤਿੰਨ ਐਸੇ ਉਸਤਾਦ ਆ ਆਪਣੀ ਆਪਣੀ ਦੁਨੀਆਂ ਦੇ
ਕਿ ਇਹਨਾਂ ਦੀ ਲੋੜ ਪੈਣੀ ਪੈਣੀ ਤੇ ਮੈਂ ਪਹਿਲਾਂ ਹੀ ਇਹ ਗੱਲ ਕਰ ਰਿਹਾ ਤੁਸੀਂ ਤਾਂ ਕਹਿੰਦੇ ਨਾ ਵੀ ਅਸੀਂ ਤਕਲੀਫ ਦੇਵਾਂਗੇ ਮੈਂ ਤੁਹਾਨੂੰ ਤਕਲੀਫ ਦਿਆ ਕਰੂੰਗਾ ਟੈਲੀਫੋਨ ਕਰਕੇ ਵੀ ਕਿਸੇ ਤਰ੍ਹਾਂ ਗੇੜਾ ਲਾਓ ਹਾਂਜੀ ਇੰਨੀ ਖੁਸ਼ੀ ਨਹੀਂ ਘੋੜੀ ਇੱਥੇ ਆ ਗਈ ਫੇਰ ਵੀ ਇੰਨੀ ਖੁਸ਼ੀ ਨਹੀਂ ਹੋ ਜਿੰਨੀ ਇਹਨਾਂ ਦੇ ਬਜ਼ੁਰਗ ਟਕਰੇ ਤੇ ਇਹਨਾਂ ਦੇ ਸਾਰੇ ਡੇਰੇ ਤੇ ਜਿਤਨੇ ਆਏ ਨੇ ਦੋਸਤ ਉਹਨਾਂ ਆ ਕੇ ਸਾਰਿਆਂ ਪਸੰਦ ਕੀਤੀ ਬਗੈਰ ਉਹਨਾਂ ਦੱਸਿਆ ਪੁੱਛਿਆ ਕਿ ਅਸਾਂ ਆਏ ਬੈਠੇ ਉਹਨਾਂ ਨੇ ਇਹ ਨੀ ਪਤਾ ਕਿ ਅਸਾਂ ਲਿਆਂਦੀ ਹੈ ਉਹਨਾਂ ਘੋੜੀ ਕੋਲ ਸਿੱਧਾ ਆਇਆ ਇਹਨਾਂ ਨੇ ਘੋੜੀ ਪਸੰਦ ਕੀਤੀ ਤੇ ਉਹਨਾਂ ਆਖਿਆ ਜੀ ਬਹੁਤ ਅੱਛੀ ਘੋੜਿਆਂ ਦੇ ਹਵਾਲੇ ਨਾਲ ਇਸ ਸ਼ੌਕ ਦੇ ਹਵਾਲੇ ਨਾਲ ਅੰਜਮ ਬਾਈ ਨਾਲ ਵਕਤਨ ਫਵਕਤਨ ਗੱਪ ਸ਼ੱਪ ਲੱਗਦੀ ਰਹੀ ਕੋਸ਼ਿਸ਼ ਕਰਾਂ ਇਹਨਾਂ ਨੂੰ ਨੇਜ਼ਾਬਾਜ਼ੀਆਂ ਤੇ ਵੀ ਨਾਲ ਅਸੀਂ ਟੋਰੀਏ ਠੀਕ ਹੈ ਜੀ ਤੇ ਉਹ ਸ਼ੌਕ ਵੀ ਜਿਹੜਾ ਹੈ ਉਹ ਵੀ ਇਸੇ ਹਵਾਲੇ ਨਾਲ ਤੁਹਾਨੂੰ ਵਿਖਾਉਂਦੇ ਰਸਾਂ ਅੱਜ ਦੀ ਇਸ ਵੀਡੀਓ ਤੋਂ ਸਬੀਉਲ ਹਸਨ ਖਾਨ ਅੰਜਮ ਸਰੋਇਆ ਬਾਈ ਯਾਸਿਰ ਬਾਈ ਔਰ ਕੈਮਰੇ ਦੇ ਪਿੱਛੋਂ ਇਹਨਾਂ ਬੜੀਆਂ ਅਸੀਂ ਮਿੰਤਾਂ ਕੀਤੀਆਂ ਨੇ ਸਗੀਰ ਬਾਸ ਦੀਆਂ ਵੀ ਸਾਹਮਣੇ ਆ ਜਾ ਤੇ ਮੈਂ ਜੀ ਦੋ ਲਫ਼ਜ਼ ਜੀ ਸਗੀਰ ਬਾਸ ਵਾਸਤੇ ਮੈਂ ਨਾ ਜੀ ਘੋੜਿਆਂ ਦੇ ਕੰਮ ਦੇ ਵਿੱਚ ਨਾ ਦੁਨੀਆ ਦੇ ਵਿੱਚ ਜਿਹੜਾ ਹਿੱਸਾ ਸਗੀਰ ਬਾਸ ਸਾਹਿਬ ਨੇ ਪਾਇਆ ਨਾ ਜੀ ਬਹੁਤ ਘੱਟ ਲੋਕਾਂ ਨੇ ਪਾਇਆ ਦੇਖੋ ਸਾਡੇ ਨਾ ਇੱਥੇ ਡੰਗਰਾਂ ਦਾ ਅਸੀਂ ਵਪਾਰ ਦੇਖਿਆ ਸੀਗਾ ਮੱਝਾਂ ਗਾਵਾਂ ਦਾ ਤੇ ਬਹੁਤ ਫਰਾਡ ਹੋਇਆ ਬੜੀ ਦੋ ਨੰਬਰੀ ਹੋਈ ਸਗੀਰ ਸਾਹਿਬ ਨੇ ਉਹ ਰਾਹ ਲੱਭ ਕੇ ਦਿੱਤਾ ਜਿਸ ਰਾਹ ਦੇ ਉੱਤੇ ਸਾਫ਼ ਸੁਥਰਾ ਕੰਮ ਕੋਈ ਦੋ ਨੰਬਰੀ ਨਹੀਂ ਤੇ ਬੰਦੇ ਯਕੀਨ ਇਤਮਾਦ ਕਰਦੇ ਹੋਣਾ ਵੀ ਇੱਦਾਂ ਹੀ ਚਾਹੀਦਾ ਜਿੱਦਾਂ ਇਸ ਪਲੇਟਫਾਰਮ ਨੂੰ ਸਗੀਰ ਸਾਹਿਬ ਨੇ ਇਸਤੇਮਾਲ ਕੀਤਾ ਨਾ ਤੇ ਸਾਡੇ ਵੱਲੋਂ ਸ਼ਾਬਾਸ਼ ਆ ਜੀ ਇਹਨਾਂ ਨੂੰ ਦੇਖ ਕੇ ਹੋਰ ਬੰਦੇ ਵੀ ਆਪਣੀਆਂ ਗਲਤੀਆਂ ਦਰੁਸਤ ਕਰਨਗੇ ਇਨਸ਼ਾਅੱਲਾ ਸਰ ਮੇਰੇ ਲਈ ਤੇ ਹਾਂਜੀ ਤੁਹਾਡੇ ਉਹ ਇਜ਼ਾਜ਼ੀ ਅਲਫਾਜ਼ ਆਇਆ ਸੀ ਵੀ ਜਦੋਂ ਤੁਸੀਂ ਮੈਨੂੰ ਕਿਹਾ ਸੀ ਵੀ ਯਾਰ ਅਸੀਂ ਤੈਨੂੰ ਵਹਿੰਦੇ ਹੁੰਦੇ ਆ ਹਾਂਜੀ ਨਹੀਂ ਕਹਿੰਦਾ ਯਕੀਨਨ ਮੇਰੇ ਵਾਸਤੇ ਉਹ ਮੈਂ ਸਮਝਿਆ ਆਪਣੇ ਆਪ ਨੂੰ ਕਿ ਮੈਂ ਕਾਮਯਾਬ ਹੋ ਗਿਆ ਜਿਹੜਾ ਬੰਦਾ ਕੈਮਰੇ ਅੱਗੇ ਆ ਜਾਂਦਾ ਨਾ ਚੱਲ ਪੈਂਦਾ ਉਹਦਾ ਦਿਲ ਕਰਦਾ ਵੀ ਹੁਣ ਮੈਂ ਕਿਸੇ ਤਰ੍ਹਾਂ ਨਾ ਸਰ ਇਹਦੇ ਵਿੱਚ ਠੱਗੀ ਕਿਸੇ ਨੇ ਲਵਾਣੀ ਹੈ ਤਾਂ ਉਹਨੇ ਆਪੇ ਲਵਾਣੀ ਹੈ ਹਾਂਜੀ ਆਪੇ ਲਵਾਣੀ ਹੈ ਅਸੀਂ ਤੇ ਪਲੇਟਫਾਰਮ ਖੁੱਲਾ ਦੇ ਜੀ ਬਹੁਤ ਸੋਹਣਾ ਬਹੁਤ ਸੋਹਣਾ ਲਓ ਜੀ ਗੱਲਾਂ ਦਾ ਇਹ ਸਿਲਸਿਲਾ ਨਾ ਮੁੱਕਣ ਵਾਲਾ ਹੈ ਵੀਡੀਓ ਅਸੀਂ ਇੱਥੇ ਹੀ ਰੋਕਨੇ ਆ ਮਿਹਰਬਾਨੀ ਔਰ ਇਜਾਜ਼ਤ ਲਵਾਂਗੇ ਆਪਣੇ ਦੋਸਤਾਂ ਤੋਂ ਫਿਰ ਮੁਲਾਕਾਤ ਹੋਏਗੀ ਇਨਸ਼ਾਅੱਲਾ ਰੱਬ ਰੱਖੇ ਜੀ ਰੱਬ ਰੱਖੇ